ਹੋਰ ਜੀ ਕਿੱਦਾਂ ਹੋ ਸਾਰੇ ਵੈਸੇ ਜੀ ਵਧੀਆ ਹੀ ਹੋਣੇ ਚਾਹੀਦੇ ਨੇ ਕਿਉਂਕਿ ਜ਼ਿੰਦਗੀ ਜੇਕਰ ਆਪਾਂ ਹੱਸਦੇ ਖੇਡਦੇ ਗੁਜ਼ਾਰੀਏ ਨਾ ਤੇ ਫਿਰ ਉਹਦਾ ਨਾ ਇੱਕ ਅਲੱਗ ਹੀ ਸਵਾਦ ਹੁੰਦਾ ਵੇ ਤੇ ਇਸੇ ਨਾਲ ਜੀ ਹਾਜ਼ਰ ਹੋ ਚੁੱਕੇ ਤੁਹਾਡੀ ਆਪਣੀ ਦੋਸਤ ਮਨਪ੍ਰੀਤ ਯੈਸ਼ ਟੀਵੀ ਤੇ ਫੇਰ ਤੋਂ ਜੀ ਹਾਸੀ ਖੇਡੀਆਂ ਦਾ ਸਿਲਸਿਲਾ ਲੈ ਕੇ ਇੱਕ ਵਾਰ ਜੀ ਮੈਂ ਤੁਹਾਨੂੰ ਗੱਲ ਦੱਸਾਂ ਇੱਕ ਵਾਰੀ ਕੀ ਹੋਇਆ ਇੱਕ ਆਦਮੀ ਨੇ ਕੰਡਕਟਰ ਨੂੰ ਪੁੱਛਿਆ ਕਿ ਤੂੰ ਕਿੰਨੇ ਘੰਟੇ ਬੱਸ ਵਿੱਚ ਰਹਿਣਾ ਵੇ ਤੇ ਕੰਡਕਟਰ ਕਹਿੰਦਾ ਵੀ 24 ਘੰਟੇ ਤੇ ਆਦਮੀ ਕਹਿੰਦਾ 24 ਘੰਟੇ ਉਹ ਕਿਵੇਂ ਕਹਿੰਦਾ 8 ਘੰਟੇ ਤਾਂ ਰਹਿਣਾ ਵਾ ਮੈਂ ਸਿਟੀ ਬੱਸ ਤੇ ਤੇ ਜੀ ਜਿਹੜੇ ਬੱਚੇ 16 ਘੰਟੇ ਉਹ ਰਹਿਣਾ ਮੈਂ ਬੀਵੀ ਦੇ ਵਾਸਤੇ ਵੈਸੇ ਜੀ ਪੁੱਛਿਆ ਉਹਨੇ ਕੀ ਸੀ ਜਵਾਬ ਉਹਨੂੰ ਕੀ ਮਿਲਿਆ ਇਸੇ ਦੇ ਨਾਲ ਮੇਰੇ ਕੋਲ ਗੱਲ ਯਾਦ ਆ ਗਈ ਉਹ ਵੀ ਮੈਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੀ ਦੇਖੋ ਜੀ ਕੁੜੀਆਂ ਨੂੰ ਸਭ ਤੋਂ ਜ਼ਿਆਦਾ ਦੁੱਖ ਕਿਸ ਗੱਲ ਦਾ ਹੁੰਦਾ ਇਸ ਗੱਲ ਦਾ ਨਹੀਂ ਹੁੰਦਾ ਕਿ ਘਰ ਵਾਲੇ ਸਾਡੇ ਕੋਲੋਂ ਕੰਮ ਕਰਾਉਂਦੇ ਨੇ ਦੁੱਖ ਤਾਂ ਇਸ ਗੱਲ ਦਾ ਹੁੰਦਾ ਵੇ ਕਿ ਸਾਰਾ ਕੰਮ ਕਰਾ ਕੇ ਵੀ ਕਹਿੰਦੇ ਨੇ ਇਹਨੇ ਕੀਤਾ ਹੀ ਕੀ ਹੈ ਨਾ ਵੈਸੇ ਜੀ ਬਹੁਤ ਹੀ ਗਲਤ ਹੈਗਾ ਇਵੇਂ ਨਹੀਂ ਕਰਨਾ ਚਾਹੀਦਾ ਵੀ ਸਾਰਾ ਕੰਮ ਕਰਾ ਕੇ ਬਾਅਦ 'ਚ ਤੁਸੀਂ ਕਹਿੰਦੇ ਇਹਨੇ ਤਾਂ ਕੁਛ ਕੀਤਾ ਹੀ ਨਹੀਂ ਹੈ ਤੇ ਵਿਹਲੀ ਬੈਠੀ ਰਹਿੰਦੀ ਹੈ ਤੇ ਇਸੇ ਦੇ ਨਾਲ ਜੀ ਮੈਨੂੰ ਇੱਕ ਗੱਲ ਦੱਸੋ ਦੇਖੋ ਐਗਜ਼ਾਮ ਦੇ ਵਿੱਚ ਨਾ ਖੁਦ ਜੇ ਸਾਨੂੰ ਕੁਛ ਨਾ ਆਉਂਦਾ ਹੋਵੇ ਨਾ ਐਗਜ਼ਾਮ ਦੇ ਵਿੱਚ ਤੇ ਇੰਨਾ ਦੁੱਖ ਨਹੀਂ ਹੁੰਦਾ ਜਿੰਨਾ ਦੁੱਖ ਆਪਣੇ ਫਰੈਂਡ ਦੀ ਐਕਸਟਰਾ ਸੀਟ ਭਰਨ ਤੇ ਹੁੰਦਾ ਵੇ ਕਿਨੂੰ ਕਿਨੇ ਹੋ ਜਾਂਦਾ ਜ਼ਰੂਰ ਸਾਡੇ ਨਾਲ ਸ਼ੇਅਰ ਕਰਿਓ ਜੇ ਕਿਸੇ ਦੇ ਨਾਲ ਜੀ ਇਵੇਂ ਗੱਲਾਂ ਬਾਤਾਂ ਜ਼ਰੂਰ ਚਲਦੀਆਂ ਰਹਿਣਗੀਆਂ ਲੇਕਿਨ ਹੁਣ ਜੀ ਵੇਲਾ ਹੋ ਗਿਆ ਆਪਾਂ ਇੱਥੋਂ ਟਾਟਾ ਬਾਏ ਬਾਏ ਕਰ ਦਈਏ ਫੇਰ ਮਿਲਾਂਗੇ ਜੀ ਨੈਕਸਟ ਐਪੀਸੋਡ ਤੇ ਵੇਖਦੇ ਰਹੋ ਯੈਸ਼ ਟੀਵੀ ਸਤਿ ਸ਼੍ਰੀ ਅਕਾਲ